ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਫ ਸਿਰਪ ਆ ਇਹ, ਤੇ ਇੱਕਦਮ ਇਹ ਜੋ ਛਾਂਦਾ ਜਿਸ ਤਰ੍ਹਾਂ ਪਹਿਲੇ ਸਮਿਆਂ 'ਚ ਪੁਰਾਣੇ 'ਚ ਆਪਾਂ ਲੈਂਦੇ ਸੀ ਉਹਦੇ ਤਰ੍ਹਾਂ ਇਹ ਦੁਸ਼ਾਂਦਾ ਬਣਿਆ ਹੋਇਆ ਤੇ ਆਯੁਰਵੈਦਿਕ ਵਿੱਚ ਇਹ ਮੈਡੀਸਨ ਹੈਗੀ ਆ ਤੇ ਇਹ ਆਪਾਂ ਆਰਾਮ ਨਾਲ ਈਜ਼ੀਲੀ ਲੈ ਸਕਦੇ ਹਾਂ। ਜਿਸ ਤਰ੍ਹਾਂ ਕਿ ਕਿਸੇ ਨੂੰ ਖੰਘ ਆ, ਰੇਸ਼ਾ, ਜ਼ੁਕਾਮ ਆ, ਹੱਟਾ ਦਾ ਇਮਿਊਨ ਲਈ ਬਹੁਤ ਬੈਸਟ ਆ। ਜਿਸ ਤਰ੍ਹਾਂ ਤੁਸੀਂ ਦੇਖੋ ਇਸ ਵਿੱਚ ਬਿਲਕੁਲ ਦੇਸੀ ਚੀਜ਼ਾਂ ਪਾਈਆਂ ਹੋਈਆਂ ਆ, ਸੁੰਡ, ਪੁਦੀਨਾ, ਤੁਲਸੀ, ਲੌਂਗ, ਪੀਪਲੀ, ਗਲੋ, ਆਮਲਾ, ਇਸ ਤਰ੍ਹਾਂ ਦਾ ਹੀ ਸਮਾਨ ਸਾਰਾ ਪਾਇਆ ਹੋਇਆ। ਉਹਦਾ ਇੱਕ ਦੁਸ਼ਾਂਦਾ ਬਣਿਆ ਹੋਇਆ ਇਹ ਤੇ ਬਹੁਤ ਹੀ ਬੈਸਟ ਆ। ਕਿਸੇ ਨੂੰ ਬੁਖਾਰ ਉਤਰਦਾ ਨਹੀਂ ਉਹ ਵੀ ਇਹਦੇ ਨਾਲ ਠੀਕ ਹੋ ਜਾਂਦਾ ਆ। ਤੁਸੀਂ ਇੱਕ ਵਾਰ ਟਰਾਈ ਕਰੋ ਤੇ ਬਹੁਤ ਹੀ ਪਰਫੈਕਟ ਆ। ਤੇ ਜਿਹੜੀ ਅੱਜ ਦੀ ਮੈਂ ਆਫਰ ਦੀ ਗੱਲ ਕਰ ਰਹੀ ਹਾਂ ਤੇ ਇਹਦੇ ਵਿੱਚ ਆਫਰ ਹੈਗੀ ਆ, ਜਿਸ ਤਰ੍ਹਾਂ ਤੁਸੀਂ ਰੇਟ ਦੇਖ ਰਹੇ ਹੋ 79 ਆ, 79 ਰੁਪਏ ਰੇਟ ਇਹਦਾ ਤੇ ਮੈਂ ਇਹ 100 ਰੁਪਏ ਦੇ ਵਿੱਚ ਤੁਹਾਨੂੰ 2 ਦੇ ਰਹੀ ਹਾਂ ਤੇ ਬਹੁਤ ਹੀ ਬੈਸਟ ਆਫਰ ਆ। ਤੁਸੀਂ ਆਰਡਰ ਕਰਕੇ ਤੁਸੀਂ ਇਹ ਆਪਣੇ ਵੀ ਪ੍ਰੋਡਕਟ